चढ़ती कला। सत श्री अकाल जी, चढ़ती कला टाइम टीवी वेख रहे दर्शकों का स्वागत है। मैं हां सिमरनजीत कौर गिल ते नजर मारदे हां फास्ट न्यूज़ ते। ट्विटर के मुखी एलन मस्क ने प्रधानमंत्री नरेंद्र मोदी को ट्विटर से फॉलो करना शुरू कर दिया है। सोमवार को 195 व्यक्तियों की सूची के पीएम मोदी का नाम प्रदर्शित करने वाला एक स्क्रीनशॉट सामने आया है। सूची विचले व्यक्तियों को मस्क माइक्रो ब्लॉकिंग प्लेटफॉर्म से फॉलो करते हैं। मस्क ट्विटर से सब तो ज्यादा फॉलो किए जाने वाले व्यक्ति हैं। दूजे पास प्रधानमंत्री मोदी ट्विटर से सब तो ज्यादा फॉलो किए जाने वाले नेताओं के विचों एक हैं। एक यूजर ने कहा है कि पीएम मोदी लिए एलन के नाल अपने रिश्तों को मजबूत करना बहुत वधिया होगा, क्योंकि असं भारत को विश्व के पंजवें सब तो वध आबादी वाले देश के रूप में वेखते हाँ। अज भारतीय चोन कमिशन के वालों आम आदमी पार्टी को कौमी पार्टी का दर्जा दे दिया गया है। भारतीय चोन कमिशन के वालों पत्र जारी मुताबिक आम आदमी पार्टी के वालों दिल्ली, पंजाब और गोवा दी विधानसभा चोणों के विच कीते प्रदर्शन के आधार से इस कौमी पार्टी का दर्जा दिया गया है। इस नाल ही पार्टी का चोन निशान झाड़ू भी राखवा कर दिया गया है। इस तो बाद आप सुप्रीमो अरविंद केजरीवाल ने कहा है कि इन्ने घट समय में कौमी पार्टी बनना किसी चमत्कार तो घट नहीं। देश के करोड़ों लोगों ने सानू इतों तक पहुँचाया है। लोगों साढ़े ते बड़ी आस है। अज लोगों ने सानू बहुत वड्डी जिम्मेदारी दी है। 2024 दीआं चोणां तों पहलां तृणमूल कांग्रेस, सीपीआई अते एनसीपी नूं वड्डा झटका लगा है। भारतीय चोण कमिशन दे वलों आम आदमी पार्टी नूं कौमी पार्टी दा दर्जा दित्ता गया ते नाल ही तिन पार्टियां तों कौमी पार्टी दा दर्जा खोलिया गया है। चोण कमिशन दे वलों इन्हां दोहां पार्टियां तों कौमी पार्टी दा दर्जा खोलिया गया है। चोण कमिशन दे वलों कई सूबियां दीआं पार्टियां दीआं दर्जियां नूं लै के वड्डे फैसले लए गए ने। एनसीपी नूं नागालैंड ते सीपीआई नूं मेघालय दीआं सूबा पार्टियां दा दर्जा दित्ता गया है। उधर तृणमूल कांग्रेस दे वलों इस फैसले नूं चुनौती देण दे लई कानूनी रस्ते लब्भे जा रहे ने। कलकत्ता हाईकोर्ट ने हाल ही में तलाक को लेकर इतिहासिक फैसला सुनाया है। हाईकोर्ट ने एक औरत की पटीशन से अपना फैसला सुनाते हुए कहा है कि जेकर किसी व्यक्ति को बिना किसी उचित कारण उसके माता पिता तो वक्त रहने लिए मजबूर किया जाता है तो वह मानसिक अत्याचार के आधार से तलाक लिए पटीशन दायर कर सकता है। जानकारी के मुताबिक मामला एक औरत की पटीशन के नाल संबंधित है। पटीशनर औरत के वालों अपने पति से उसके मापिया तो वक्त रहने का दबाव पाया जा रहा है। इस तो परेशान होकर पति ने परिवार अदालत में पटीशन दाखिल की। परिवार अदालत ने कहा कि पति अपनी पत्नी को तलाक ले सकता है। परिवार अदालत के इस हुक्म को औरत ने कलकत्ता हाईकोर्ट के लिए चुनौती दी थी। कलकत्ता हाईकोर्ट ने पटीशन खारिज कर दी है। इस साल मीह नूं लोक तरस सकते हैं। दरअसल मानसून नूं लैके स्काईमेट ने 2023 का पहला अनुमान जारी किया है। स्काईमेट मुताबिक इस साल मानसून का आम नालों घट रहने का अनुमान है, यानी कि मीह आम नालों घट पवेगा। मीह पैन की सिर्फ 25% संभावना है, उत्थे सोका पैन की संभावना भी 20% की गई है। स्काईमेट की रिपोर्ट के मुताबिक इस बार मानसून से अल नीनो का खतरा मंडरा रहा है। इसके चलते मीह आम नालों काफ़ी घट पवेगा और लोगों को सोके का प्रभाव झलना पै सकता है। उत्थे ही मौसम ज़्यादा गर्म रहने के नाल फसल भी प्रभावित हो सकती है। पंजाब विच सरकारी जायदादां खंडरबंदियां जा रही ने, मुरम्मत ना होने कारण सरकारी कोठियां ते क्वार्टर बदहाल हो चुके ने। तकरीबन 140 नूं अनसेफ ऐलान कर दिया गया है। तो यह खुलासा पंजाब सरकार की हाल ही पेश की रिपोर्ट के सामने आया है। रिपोर्ट दसया गया है कि पंजाब के वख-वख जिलों के कुल करीब 791 कोठियां ते क्वार्टर खाली पे हैं, जिन्हां विचों अद्धियां की हालत खस्ता है, जिथे तत्काल मुरम्मत होनी लाजमी है। जेकर मुरम्मत ना हुई तो भविख के विच इह रहनयोग नहीं रहणगे। पंजाब दे विच गर्मी ने अपना रंग दिखाउणा शुरू कर दिता है। सोमवार नूं वधेरे तपिश रही अते तापमान दे विच 0.8 मौसम आम तौर ते खुशक रहण अते वध तों वध तापमान दे विच 38 डिग्री सैलसीयस रहण दी संभावना है, जबकि घट तों घट तापमान 19 डिग्री सैलसीयस रह सकदा है। इस तों अलावा हजे मीह पैण दे कोई आसार सामने नहीं आए। पंजाबी म्यूजिक इंडस्ट्री तो एक मंदभागी खबर सामने आई है। उभरते पंजाबी गायक आर सुखराज दे सड़क हादसे दे विच मौत हो गई। जानकारी मुताबिक सोमवार नूं मोहाली दे विच आर सुखराज दा भयानक हादसा होया। इस हादसे के कारण पंजाबी गायक की मौत हो गई। इस खबर के नाल पंजाबी म्यूजिक इंडस्ट्री के सोग की लहर दौड़ गई है। अदाकार ते निर्देशक सुखदेव लद्दड़ ने आर सुखराज की तस्वीर सांझी करदे लिखा, राज यकीन नहीं हो रहा कि तू भी चला गया यार सदा लई। किसी माँ के पुत नूं जिंदगी दे के आप सड़क हादसे की मौत की खबर बन जाना। रब्बा तो क्यों खो लैना है मावां दे पुत। आखिर कदों खैड़ा छुट्टू गैर कुदरती मौतां हादसों तो। अज भारतीय चोन कमिशन वालों आम आदमी पार्टी को कौमी पार्टी का दर्जा दे दिया गया। इस तो बाद पंजाब के मुख्यमंत्री मान का पहला बयान सामने आया है। उन्होंने ट्वीट करद इस वधाई दी है। मुख्यमंत्री मान ने आप सुप्रीमो अरविंद केजरीवाल का ट्वीट साझा करद इस आपकी क्रांति करार दी। उन्होंने करोड़ा टीम मैंबरों को वधाई दिद्या कहा कि उन्होंने मेहनत रंग लियाई है। सीएम मान ने लिखा, कमाल कमाल, आप टीम कप्तान अरविंद केजरीवाल जी के सुपन वधाई, करोड़ा टीम मैंबरों वधाई, मेहनत रंग लियाई। मुख्यमंत्री भगवंत मान का एक होर अहम बयान सामने आया। आम आदमी पार्टी की सरकार के पहले साल के 28,000 नौकरियां, 504 मुहला क्लीनिक खोले गए, पंजाब के 80% लोगों से 0 बिजली बिल आए। उन्होंने कहा कि उन्होंने वह करके विखाया है जो शायद देश दियां सियासी पार्टियां लई सिर्फ चुनावी स्टंट होंदे ने। पंजाब के लोगों ने एक बटन दबा के आम आदमी पार्टी की सरकार बनाई तो अज विकास लई सैकड़े बटन दबाए जा रहे हैं।
ਬੀਤੇ ਦਿਨੀ ਲੋਕ ਸਭਾ ਹਲਕਾ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਪਹਿਲੀ ਚੋਣ ਸਭਾ ਨੂੰ ਸੰਬੋਧਨ ਕਰਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਅਹਿਮ ਬਿਆਨ ਦਿੱਤਾ। ਦਰਅਸਲ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਹਿਲੇ ਸਾਲ ਦੇ ਵਿੱਚ 28,000 ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ 504 ਮੁਹੱਲਾ ਕਲੀਨਿਕ ਵੀ ਖੋਲ੍ਹੇ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਦੇ 80% ਲੋਕਾਂ 'ਤੇ ਜ਼ੀਰੋ ਬਿਜਲੀ ਬਿੱਲ ਆਏ ਨੇ ਅਤੇ ਉਹਨਾਂ ਨੇ ਉਹ ਕਰਕੇ ਵਿਖਾਇਆ ਹੈ ਜੋ ਸ਼ਾਇਦ ਦੇਸ਼ਾਂ ਦੀ ਕੋਈ ਵੀ ਸਿਆਸੀ ਪਾਰਟੀ ਦੇ ਲਈ ਸਿਰਫ ਚੁਣਾਵੀ ਸਟੰਟ ਹੁੰਦੇ ਨੇ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਪੰਜਾਬ ਦੇ ਲੋਕਾਂ ਨੇ ਇੱਕ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਅਤੇ ਅੱਜ ਵਿਕਾਸ ਲਈ ਸੈਂਕੜੇ ਬਟਨ ਦਬਾਏ ਜਾ ਰਹੇ ਨੇ। ਦੱਸਿਆ ਜਾਂਦਾ ਹੈ ਕਿ ਥਾਣਾ ਮੱਤੇਵਾਲੀ ਦੇ SHO ਦੇ ਵੱਲੋਂ ਇਸ ਮਾਮਲੇ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ ਰਾਮ ਦੀਵਾਲੀ ਦੇ ਕਿਸੇ ਜ਼ਿਮੀਦਾਰ ਦੇ ਘਰ ਦੇ ਵਿੱਚ ਸ਼ੈੱਡ ਦਾ ਲੈਂਟਰ ਪਾਉਣ ਦਾ ਕੰਮ ਖਤਮ ਹੋਣ ਤੋਂ ਬਾਅਦ ਰਾਜ ਮਿਸਤਰੀ ਤੇ ਦੋ ਮਜ਼ਦੂਰ ਸ਼ਟਰਿੰਗ ਹੇਠਾਂ ਦਿੱਤੀ ਲੱਕੜ ਦੀ ਬਲੀ ਨੂੰ ਸਹੀ ਕਰਨ ਲੱਗ ਪਏ ਸੀ ਅਤੇ ਜਿਸ ਦੇ ਕਾਰਨ ਸਾਰੀ ਸ਼ਟਰਿੰਗ ਹਿੱਲ ਗਈ ਅਤੇ ਲੈਂਟਰ ਥੱਲੇ ਡਿੱਗ ਪਿਆ, ਜਿਸ ਦੇ ਥੱਲੇ ਆਉਣ ਦੇ ਨਾਲ ਇੱਕ ਰਾਜ ਮਿਸਤਰੀ ਅਤੇ ਦੋ ਮਜ਼ਦੂਰਾਂ ਦੀ ਮੌਤ ਹੋ ਚੁੱਕੀ ਹੈ। ਸੂਬੇ ਦੇ ਵਿੱਚ ਕੋਰੋਨਾ ਦੇ ਵੱਧ ਰਹੇ ਕਹਿਰ ਦੇ ਤਹਿਤ ਅੱਜ 3 ਮਰੀਜ਼ਾਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਦਕਿ 85 ਨਵੇਂ ਮਰੀਜ਼ ਸਾਹਮਣੇ ਆਏ ਨੇ। ਮ੍ਰਿਤਕ ਮਰੀਜ਼ਾਂ ਦੇ ਵਿੱਚ ਇੱਕ ਫਿਰੋਜ਼ਪੁਰ, ਇੱਕ ਰੋਪੜ ਅਤੇ ਇੱਕ ਮੋਹਾਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸੂਬੇ ਦੇ ਵਿੱਚ ਐਕਟਿਵ ਮਰੀਜ਼ਾਂ ਦੀ ਗਿਣਤੀ 666 ਹੋ ਗਈ ਹੈ। ਦੂਜੇ ਪਾਸੇ ਅੱਜ 53 ਮਰੀਜ਼ ਠੀਕ ਵੀ ਹੋਏ ਹਨ। ਦੱਸਿਆ ਜਾਂਦਾ ਹੈ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਮਰੀਜ਼ ਪਾਏ ਜਾ ਰਹੇ ਨੇ। ਉਹਨਾਂ ਦੇ ਵਿੱਚ ਮੋਹਾਲੀ 'ਚ 38, ਲੁਧਿਆਣਾ ਅਤੇ ਪਟਿਆਲਾ ਦੇ ਵਿੱਚ 9-9, ਜਲੰਧਰ ਦੇ ਵਿੱਚ 8 ਅਤੇ ਅੰਮ੍ਰਿਤਸਰ ਦੇ ਵਿੱਚ 3 ਪੋਜ਼ਿਟਿਵ ਮਰੀਜ਼ਾਂ ਦੇ ਨਾਮ ਵੀ ਸ਼ਾਮਿਲ ਕੀਤੇ ਗਏ ਨੇ। ਸੂਬੇ ਦੇ ਵਿੱਚ ਕੋਰੋਨਾ ਵਾਇਰਸ ਦੀ ਸੈਂਪਲਿੰਗ ਦਾ ਸੂਬੇ 'ਚ ਕੋਰੋਨਾ ਵਾਇਰਸ ਦੀ ਸੈਂਪਲਿੰਗ 'ਚ ਕੋਈ ਆਸ ਮੁਤਾਬਿਕ ਸੁਧਾਰ ਨਜ਼ਰ ਨਹੀਂ ਆ ਰਿਹਾ। ਅੱਜ 408 ਸੈਂਪਲ ਜਾਂਚ ਦੇ ਲਈ ਭੇਜੇ ਜਾ ਚੁੱਕੇ ਨੇ। ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਪਪਲਪ੍ਰੀਤ ਨੂੰ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਦੱਸਿਆ ਜਾਂਦਾ ਹੈ ਕਿ ਬੀਤੇ ਦਿਨੀ ਪਪਲਪ੍ਰੀਤ ਦੀ ਗ੍ਰਿਫਤਾਰੀ ਕੀਤੀ ਗਈ ਸੀ ਅਤੇ ਪਪਲਪ੍ਰੀਤ ਨੂੰ ਕੱਲ੍ਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਕੌਮੀ ਸੁਰੱਖਿਆ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸਨੂੰ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਦੇ ਵਾਂਗ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪੁਲਿਸ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪਪਲਪ੍ਰੀਤ ਤੋਂ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਪੁੱਛਤਾਛ ਕੀਤੀ ਜਾਵੇਗੀ, ਕਿਉਂਕਿ ਪੁਲਿਸ ਨੂੰ ਡਰ ਹੈ ਕਿ ਜੇਕਰ ਉਸਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਗਿਆ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਨਾਲ ਹੀ ਪਪਲਪ੍ਰੀਤ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੋਂ ਜਹਾਜ਼ ਦੇ ਰਾਹੀਂ ਭੇਜਿਆ ਗਿਆ। ਇਸ ਮੌਕੇ ਤੇ ਉਹਨਾਂ ਕਿਹਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਜੋ ਕੁਝ ਹੋ ਰਿਹਾ ਹੈ ਸਭ ਸਹੀ ਹੋ ਰਿਹਾ ਹੈ। ਪਪਲਪ੍ਰੀਤ ਦੀ ਗ੍ਰਿਫਤਾਰੀ ਤੋਂ ਬਾਅਦ ਉਸਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ। ਦੱਸਿਆ ਜਾਂਦਾ ਹੈ ਕਿ ਉਸਦੀ ਪਤਨੀ ਅਤੇ ਮਾਤਾ ਪਿਤਾ ਦੇ ਵੱਲੋਂ ਅੰਮ੍ਰਿਤਪਾਲ ਅਤੇ ਪਪਲਪ੍ਰੀਤ ਦੇ ਬਾਰੇ ਅਹਿਮ ਜਾਣਕਾਰੀ ਦਿੱਤੀ ਗਈ ਹੈ। ਪਰਿਵਾਰ ਨੇ ਕਿਹਾ ਕਿ ਪਪਲਪ੍ਰੀਤ ਅੰਮ੍ਰਿਤਪਾਲ ਦਾ ਮੀਡੀਆ ਸਲਾਹਕਾਰ ਸੀ ਅਤੇ ਉਹ ਕੇਵਲ ਆਪਣਾ ਕੰਮ ਕਰਦਾ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਅਜਨਾਲਾ ਮਾਮਲੇ ਤੋਂ ਬਾਅਦ ਘਰ ਹੀ ਨਹੀਂ ਆਇਆ, ਉਸਨੂੰ ਘਰ ਆਏ ਨੂੰ ਵੀ ਇੱਕ ਮਹੀਨਾ ਹੋ ਚੁੱਕਿਆ ਹੈ। ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਦਾ ਬੇਟਾ ਪਪਲਪ੍ਰੀਤ ਅਤੇ ਅੰਮ੍ਰਿਤਪਾਲ ਬੇਕਸੂਰ ਹਨ ਅਤੇ ਪਪਲਪ੍ਰੀਤ ਸਮਾਜ ਸੇਵੀ ਕੰਮ ਕਰਦਾ ਹੈ ਅਤੇ ਬੇਸਹਾਰਾ ਬੱਚਿਆਂ ਨੂੰ ਸਹਾਰਾ ਦਿੰਦਾ ਹੈ। ਪਰਿਵਾਰ ਨੇ ਇਹ ਵੀ ਕਿਹਾ ਕਿ ਪਪਲਪ੍ਰੀਤ ਦੇ ਫਰਾਰ ਹੋਣ ਵਾਲੀ ਗੱਲ ਵੀ 18 ਮਾਰਚ ਨੂੰ ਉਹਨਾਂ ਦੇ ਸਾਹਮਣੇ ਮੀਡੀਆ ਦੇ ਵੱਲੋਂ ਹੀ ਆਈ ਸੀ। ਵਿਜੀਲੈਂਸ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਭੇਜਿਆ ਹੈ। ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੈ। ਵਿਜੀਲੈਂਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਪੁੱਛਤਾਛ ਦੇ ਲਈ ਮੁੱਖ ਦਫ਼ਤਰ ਬੁਲਾਇਆ ਹੈ। ਵਿਜੀਲੈਂਸ ਚੰਨੀ ਦੇ ਖਿਲਾਫ ਵਿਜੀਲੈਂਸ ਆਮਦਨ ਤੋਂ ਵੱਧ ਮਾਮਲੇ ਦੀ ਜਾਂਚ ਕਰ ਰਹੀ ਹੈ। ਚੰਨੀ ਖਿਲਾਫ ਲੁਕਆਊਟ ਨੋਟਿਸ ਪਹਿਲਾਂ ਤੋਂ ਹੀ ਜਾਰੀ ਕੀਤਾ ਜਾ ਚੁੱਕਾ ਹੈ। ਇਹ ਪਹਿਲੀ ਵਾਰ ਹੈ ਜਦੋਂ ਚੰਨੀ ਨੂੰ ਵਿਜੀਲੈਂਸ ਦੇ ਵੱਲੋਂ ਤਲਬ ਕੀਤਾ ਗਿਆ ਹੈ। ਜਲੰਧਰ ਜ਼ਿਮਨੀ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਵੱਡਾ ਝਟਕਾ ਲੱਗਾ ਹੈ। ਦੱਸਿਆ ਜਾਂਦਾ ਹੈ ਕਿ ਸਾਬਕਾ ਕਾਂਗਰਸੀ ਵਿਧਾਇਕ ਸੁਰਿੰਦਰ ਚੌਧਰੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਇਹ ਵੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵਾਲੇ ਸੁਰਿੰਦਰ ਚੌਧਰੀ ਮਰਹੂਮ ਸੰਸਦ ਮੈਂਬਰ ਸੰਤੋਖ ਚੌਧਰੀ ਦੇ ਭਤੀਜੇ ਹਨ। ਉਸ 2000 ਸਾਲਾਂ ਦੇ ਵਿੱਚ ਇੱਥੋਂ ਵਿਧਾਇਕ ਰਹਿ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਇਸ ਨਾਲ ਚੌਧਰੀ ਪਰਿਵਾਰ ਦੇ ਦੋ ਧੜੇ ਬਣ ਚੁੱਕੇ ਨੇ, ਇੱਕ ਕਾਂਗਰਸ ਦੇ ਵਿੱਚ ਹੈ ਅਤੇ ਦੂਜਾ ਆਮ ਆਦਮੀ ਪਾਰਟੀ ਦੇ ਨਾਲ ਮਿਲਿਆ ਹੋਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਹੋਰ ਐਲਾਨ ਕੀਤਾ ਹੈ ਕਿ 12 ਅਪ੍ਰੈਲ ਨੂੰ ਇੱਕ ਹੋਰ ਟੋਲ ਪਲਾਜ਼ੇ ਨੂੰ ਬੰਦ ਕੀਤਾ ਜਾਵੇਗਾ। ਇੱਥੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਕਿਹਾ ਕਿ ਉਹ ਪਰਸੋਂ ਜਾ ਕੇ ਇਹ ਟੋਲ ਪਲਾਜ਼ੇ ਨੂੰ ਬੰਦ ਕਰ ਦੇਣਗੇ। ਇਸ ਮੌਕੇ ਆਪਣੇ ਸੰਬੋਧਨ ਦੇ ਵਿੱਚ ਸੀਐਮ ਮਾਨ ਨੇ ਕਿਹਾ ਕਿ 12 ਅਪ੍ਰੈਲ ਨੂੰ ਇੱਕ ਹੋਰ ਟੋਲ ਪਲਾਜ਼ੇ ਦੀ ਵਾਰੀ ਹੈ, ਉਹ ਆਪ ਜਾਣਗੇ ਅਤੇ ਪਟਿਆਲਾ ਵਾਲੇ ਟੋਲ ਪਲਾਜ਼ੇ ਨੂੰ ਬੰਦ ਕਰਕੇ ਆਉਣਗੇ। ਇਸ ਦੌਰਾਨ ਉਹਨਾਂ ਪਿਛਲੀਆਂ ਸਰਕਾਰਾਂ 'ਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਇਹ ਟੋਲ ਪਲਾਜ਼ੇ ਪਹਿਲਾਂ ਵੀ ਬੰਦ ਕੀਤੇ ਜਾ ਸਕਦੇ ਸੀ, ਪਰ ਸਰਕਾਰਾਂ ਦਾ ਇਸ ਦੇ ਵਿੱਚ ਹੱਥ ਸੀ। ਮੁੱਖ ਮੰਤਰੀ ਮਾਨ ਨੇ ਇਸ ਬਾਰੇ ਟਵੀਟ ਕਰਦਿਆਂ ਕਿਹਾ ਕਿ ਪਰਸੋਂ ਨੂੰ ਇੱਕ ਹੋਰ ਟੋਲ ਪਲਾਜ਼ੇ ਦੀ ਵਾਰੀ ਹੈ, 8 ਪਹਿਲਾਂ ਅਸੀਂ ਬੰਦ ਕਰ ਚੁੱਕੇ ਹਾਂ। ਪਹਿਲਾਂ ਵਾਲੇ ਟੋਲ ਕੰਪਨੀਆਂ ਦੇ ਨਾਲ ਰਲੇ ਹੁੰਦੇ ਸੀ, ਤਾਂ ਪੰਜਾਬੀਆਂ ਦੇ ਪੈਸੇ ਦੀ ਲੁੱਟ ਜਾਰੀ ਰਹੀ, ਹੁਣ ਇਹ ਲੁੱਟ ਬਿਲਕੁਲ ਬੰਦ ਕਰ ਦਿੱਤੀ ਜਾਵੇਗੀ। ਚੰਡੀਗੜ੍ਹ ਅਤੇ ਮੋਹਾਲੀ ਦੀ ਹੱਦ ਤੇ YPS ਚੌਂਕ ਤੇ 3 ਮਹੀਨੇ ਪਹਿਲਾਂ ਕੌਮੀ ਇਨਸਾਫ਼ ਮੋਰਚਾ ਲਗਾਇਆ ਗਿਆ ਹੈ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਇਸ ਮੋਰਚੇ ਦੇ ਰਾਹੀਂ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਹੈ ਕਿ ਹੁਣ ਇਹ ਮੋਰਚੇ ਦੇ ਵਿੱਚ ਧਰਨੇ ਕਾਰਨ ਸਥਿਤੀ ਤਣਾਅਪੂਰਨ ਬਣਦੀ ਜਾ ਰਹੀ ਹੈ। ਉੱਥੇ ਕਈ ਝੜਪਾਂ ਵੀ ਸਾਹਮਣੇ ਆ ਚੁੱਕੀਆਂ ਨੇ। ਸੈਕਟਰ 52-52 ਤੇ ਫੇਸ 7 ਅਤੇ 8 ਮੋਹਾਲੀ ਨੂੰ ਜੋੜਦੀ ਮੁੱਖ ਸੜਕ ਪੁਲਿਸ ਛਾਉਣੀ ਬਣਦੀ ਜਾ ਰਹੀ ਹੈ। ਧਰਨਾ ਹਟੇਗਾ ਜਾਂ ਨਹੀਂ, ਸੜਕ ਖੁੱਲ੍ਹੇਗੀ ਜਾਂ ਨਹੀਂ, ਇਹਨਾਂ ਸਾਰੇ ਸਵਾਲਾਂ ਦਾ ਜਵਾਬ ਅੱਜ ਮਿਲਣ ਦੀ ਉਮੀਦ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਪੰਜਾਬ
ਬੀਤੇ ਦਿਨ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਵਿਖੇ ਪਹੁੰਚੇ। ਉੱਥੇ ਉਹਨਾਂ ਦੇ ਨਾਲ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਵਾਸਤੇ ਕਈ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ। ਡੀਜੀਪੀ ਨੇ ਜਥੇਦਾਰ ਅਕਾਲ ਤਖ਼ਤ ਦੇ ਨਾਲ ਵੀ ਮੁਲਾਕਾਤ ਕੀਤੀ। ਇਹ ਗੱਲਬਾਤ ਕਰਦਿਆਂ ਹੋਇਆਂ ਡੀਜੀਪੀ ਨੇ ਕਿਹਾ ਕਿ ਉਹ ਵਿਸਾਖੀ ਦੇ ਮੌਕੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਵਿਖੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਦੱਸ ਦਈਏ ਕਿ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਵਿਖੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅਤੇ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਵਿਸਾਖੀ ਦੇ ਮੱਦੇਨਜ਼ਰ ਦਮਦਮਾ ਸਾਹਿਬ ਦੇ ਵਿੱਚ ਮੁੜ ਭਾਰੀ ਇਕੱਠ ਕੀਤੇ ਜਾਣ ਦਾ ਸੱਦਾ ਦਿੱਤਾ ਗਿਆ ਸੀ। ਜਥੇਦਾਰ ਅਕਾਲ ਤਖ਼ਤ ਦੇ ਵੱਲੋਂ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਵਿਸਾਖੀ ਵਾਲੇ ਦਿਨ ਪੰਥਕ ਕਾਨਫਰੰਸ ਰੱਖੀ ਗਈ ਹੈ। ਰੂਸ ਦੇ ਕਾਮਚਟਕਾ ਪ੍ਰਾਇਦੀਪ ਦੇ ਵਿੱਚ ਸ਼ਿਵਲ ਜਵਾਲਾਮੁਖੀ ਦੇ ਫਟਣ ਦੇ ਕਾਰਨ ਲਗਭਗ 10 ਕਿਲੋਮੀਟਰ ਦੀ ਉਚਾਈ ਤੱਕ ਰਾਖ ਦਾ ਢੇਰ ਦੇਖਿਆ ਜਾ ਰਿਹਾ ਹੈ। ਇਸ ਨੂੰ ਹਵਾਈ ਆਵਾਜਾਈ ਦੇ ਲਈ ਖਤਰਾ ਵੀ ਕਿਹਾ ਜਾਂਦਾ ਹੈ। KVRT ਨੇ ਦੱਸਿਆ ਕਿ ਜਵਾਲਾਮੁਖੀ ਦੇ ਫਟਣ ਤੋਂ ਬਾਅਦ ਹਵਾਬਾਜ਼ੀ ਵਿਭਾਗ ਨੂੰ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਵਾਲਾਮੁਖੀ ਦੇ ਵਿੱਚ 15 ਕਿਲੋਮੀਟਰ ਦੀ ਉਚਾਈ ਤੱਕ ਕਿਸੇ ਵੀ ਸਮੇਂ ਧਮਾਕਾ ਹੋ ਸਕਦਾ ਹੈ। ਨਗਰ ਪਾਲਿਕਾ ਖੇਤਰ ਦੇ ਅਧਿਕਾਰੀ ਨੇ ਸਕੂਲਾਂ ਨੂੰ ਬੰਦ ਕਰ ਦਿੱਤੇ ਜਾਣ ਦੇ ਹੁਕਮ ਦਿੱਤੇ ਨੇ। ਨਾਲ ਹੀ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੇ ਆਦੇਸ਼ ਦਿੱਤੇ ਨੇ ਅਤੇ ਇਸ ਮਾਮਲੇ ਦੇ ਸੰਬੰਧੀ ਅਧਿਕਾਰੀਆਂ ਦੇ ਵੱਲੋਂ ਇੱਕ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਬ੍ਰਿਟੇਨ ਦੇ ਬਕਿੰਗਮ ਪੈਲਸ ਦੇ ਵਿੱਚ ਸੋਮਵਾਰ ਨੂੰ ਅਗਲੇ ਮਹੀਨੇ ਕਿੰਗ ਚਾਰਲਸ ਤੀਜੇ ਅਤੇ ਮਹਾਰਾਣੀ ਕੈਮਿਲਾ ਦੀ ਰਸਮੀ ਤਾਸ਼ਪੋਸ਼ੀ ਦੇ ਵੇਰਵੇ ਸਾਂਝੇ ਕੀਤੇ ਗਏ ਨੇ। ਇਸ ਸਮਾਗਮ ਦੇ ਵਿੱਚ ਚਮਕਦਾਰ ਏਅਰ ਕੰਡੀਸ਼ਨ ਅਤੇ ਘੋੜੇ ਦੇ ਨਾਲ ਖਿੱਚੀ ਜਾਣ ਵਾਲੀ ਬੱਗੀ, ਇਤਿਹਾਸਿਕ ਗਹਿਣੇ ਅਤੇ ਸੋਸ਼ਲ ਮੀਡੀਆ ਲਈ ਨਵੇਂ ਇਮੋਜੀ ਖਿੱਚ ਦਾ ਕੇਂਦਰ ਹੋਣਗੇ। ਪੈਲਸ ਦੇ ਅਨੁਸਾਰ 6 ਮਈ ਦੀ ਸਵੇਰ ਨੂੰ ਕਿੰਗ ਚਾਰਲਸ ਬਕਿੰਗਮ ਪੈਲਸ ਤੋਂ ਡਾਇਮੰਡ ਜੁਬਲੀ ਸਟੇਟ ਕੋਚ ਵਿੱਚ ਸਵਾਰ ਹੋਣਗੇ ਅਤੇ ਜਲੂਸ ਦੇ ਨਾਲ ਵੈਸਟਮਿੰਸਟਰ ਐਬੇ ਦੇ ਵਿੱਚ ਜਾਣਗੇ। ਉੱਥੇ ਤਾਸ਼ਪੋਸ਼ੀ ਤੋਂ ਬਾਅਦ ਕਿੰਗ ਸੁਨਹਿਰੀ ਰਾਜਕੋਸ਼ ਦੀ ਵਰਤੋਂ ਐਬੇ ਤੋਂ ਮਹਿਲ ਲਈ ਪਰਤਣ ਲਈ ਕਰਨਗੇ। ਇਸ ਮੌਕੇ ਉਹਨਾਂ ਨੂੰ ਇਤਿਹਾਸਿਕ ਗਹਿਣਿਆਂ ਦੇ ਨਾਲ ਵੀ ਸਜਾਇਆ ਜਾਵੇਗਾ। ਦੱਸ ਦਈਏ ਕਿ ਮਹਾਰਾਣੀ ਐਲਿਜ਼ਾਬੈਥ ਦੂਜੀ ਦੇ ਦੇਹਾਂਤ ਤੋਂ ਬਾਅਦ ਕਿੰਗ ਚਾਰਲਸ ਤੀਜੇ ਨੂੰ ਗੱਦੀ ਤੇ ਬਿਠਾਇਆ ਗਿਆ ਸੀ। IPL 2023 ਦਿਨੋਂ ਦਿਨ ਰੋਮਾਂਚਕ ਹੁੰਦਾ ਨਜ਼ਰ ਆ ਰਿਹਾ ਹੈ। ਕਿਹਾ ਜਾਂਦਾ ਹੈ ਕਿ ਬੀਤੇ ਦਿਨ ਸੋਮਵਾਰ ਨੂੰ ਲਖਨਊ ਸੁਪਰ ਜਾਇੰਟਸ ਨੇ ਰਾਇਲ ਚੈਲੇਂਜਰਸ ਬੈਂਗਲੁਰੂ ਨੂੰ 1 ਵਿਕਟ ਦੇ ਨਾਲ ਹਰਾਇਆ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਰਾਇਲ ਚੈਲੇਂਜਰ ਬੈਂਗਲੁਰੂ ਨੇ 2013 ਦੌੜਾਂ ਦਾ ਟੀਚਾ ਰੱਖਿਆ। ਇਹ IPL ਦੇ ਇਤਿਹਾਸ ਵਿੱਚ ਸਭ ਤੋਂ ਵੱਧ ਸਫਲ ਰਨ ਚੇਸ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਚੇਨਈ ਸੁਪਰ ਕਿੰਗਸ ਨੇ 2018 ਦੇ ਵਿੱਚ ਰਾਇਲ ਚੈਲੇਂਜਰ ਬੈਂਗਲੁਰੂ ਅਤੇ 2019 ਦੇ ਵਿੱਚ ਕੋਲਕਾਤਾ ਨਾਈਟ ਰਾਈਡਰ ਦੇ ਖਿਲਾਫ 206 ਦੇ ਸਭ ਤੋਂ ਸਫਲ ਸਕੋਰ ਦਾ ਪਿੱਛਾ ਕੀਤਾ ਸੀ। ਇਸ ਤੋਂ ਪਹਿਲਾਂ ਬੈਂਗਲੁਰੂ ਨੇ 20 ਓਵਰਾਂ ਦੇ ਵਿੱਚ 2 ਵਿਕਟਾਂ ਦੇ ਨੁਕਸਾਨ ਤੇ 212 ਦੌੜਾਂ ਬਣਾਈਆਂ। ਇਸ ਮੈਚ ਦੇ ਵਿੱਚ ਵਿਰਾਟ ਕੋਹਲੀ ਅਤੇ ਕਈਆਂ ਹੋਰਾਂ ਨੇ ਸ਼ਾਨਦਾਰ ਪ੍ਰਦਰਸ਼ਨ ਦਿਖਾਇਆ ਹੈ। ਫਾਸਟ ਨਿਊਜ਼ ਦੇ ਵਿੱਚ ਹੁਣ ਤੱਕ ਲਈ ਇੰਨਾ ਹੀ। ਮੈਨੂੰ ਸਿਮਰਨਜੀਤ ਕੌਰ ਗਿੱਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ।